ਸਲੋਕ ਮਹੱਲਾ ਪੰਜਵਾ ਸਾਜਣ ਤੇਰੇ ਚਰਨ ਕੀ ਸ਼ਰਨ ਨੰਨੇ ਨਾਲ ਬੋਲਣਾ ਨਾਣਾ ਦੀ ਹੋਏ ਰਹਾ ਸਾਧ ਧੂਰ ਨਾਨਕ ਸਰਨ ਤੁਹਾਰੀਆ ਪੇਖੋ ਸਦਾ ਹਜੂਰ ਮਹੱਲਾ ਪੰਜਵਾ ਪਤਿਤ ਪੁਨੀਤ ਅਸੰਖ ਹੋ ਪਤਿਤ ਪੁਨੀਤ ਅਸੰਖ ਹੋ ਹਰ ਚਰਣੀ ਮਨ ਲਾਗ ਅੱਠ ਸੱਠ ਤੀਰਥ ਨਾਮ ਪ੍ਰਾਪ ਅੱਠ ਸੱਠ ਇਕੱਠਾ ਹੀ ਪਾਠ ਹੈ ਅੱਠ ਸੱਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ ਪੌੜੀ ਨਿਤ ਜਪੀਐ ਸਾਸ ਗਰਾਸ ਨਾਉ ਪਰਵਿਦ ਗਾਰ ਦਾ ਗਰਾਸ ਨੀ ਕਹਿਣਾ ਗਿਰਾਸ ਰਾਰੀ ਨੂੰ ਸਿਹਾਰੀ ਲੱਗੀ ਹੋਈ ਹੈ ਨਿਤ ਜਪੀਐ ਸਾਸ ਗਿਰਾਸ ਇੱਥੇ ਵਿਸਰਾਮ ਨਾਉ ਪਰਵਤਗਾਰ ਦਾ ਪਰਵਤਗਾਰ ਦਾ ਇਕੱਠਾ ਨੀ ਕਹਿ ਦੇਣਾ ਜਿਸ ਨੂੰ ਕਰੇ ਰਹਾਮਾ ਤਿਸ ਨਾ ਵਿਸਾਰਦਾ ਆਪ ਉਪਾਵਣ ਹਾਰ ਆਪੇ ਹੀ ਮਾਰਦਾ ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ ਅਨੇਕ ਰੂਪ ਖਿਨ ਮਾਹੇ ਅਨੇਕ ਨੀ ਕਹਿਣਾ ਬੋਲਾ ਹੀ ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ ਜਿਸ ਨੂੰ ਲਾਏ ਸੱਚ ਤਿਸ ਹੈ ਉਧਾਰਦਾ ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ ਸਦਾ ਅਭਗ ਦੀਵਾਨ ਹੈ ਅਭਾਗੀ ਉਚਾਰਨ ਕਰਨਾ ਅਭਗ ਨੀ ਕਹਿਣਾ ਹੋ ਤਿਸ ਨਮਸਕਾਰ ਦਾ ਸਲੋਕ ਮਹੱਲਾ ਪੰਜਵਾ ਕਾਮ ਕ੍ਰੋਧ ਲੋਭ ਛੋਡੀਐ ਦੀਜੈ ਅਗਨ ਜਲਾਏ ਜੀਵ ਦਿਆ ਨਿਤ ਜਾਪੀਐ ਨਾਨਕ ਸਾਚਾ ਨਾਵ ਮਹੱਲਾ ਪੰਜਵਾ ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ ਨਾਨਕ ਨਾਮ ਅਰਾਧਿਆ ਗੁਰਪੁਰੈ ਦੀਆ ਮਿਲਾਏ ਪੌੜੀ ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ ਜਾਨ ਕੈ ਸੰਗ ਨਿਹਾਲ ਪਾਪਾ ਮੈਲ ਧੋਏ ਅੰਮ੍ਰਿਤ ਸਾਚਾ ਨਾਵ ਉਥੈ ਜਾਪੀਐ ਮਨ ਕਾ ਹੋਏ ਸੰਤੋਖ ਭੁੱਖਾ ਧਰਾਪੀਐ ਜਿਸ ਘਟ ਵਸਿਆ ਨਾਵ ਤਿਸ ਬੰਧਨ ਕਾਟੀਐ ਗੁਰ ਪ੍ਰਸਾਦ ਕਿਨੈ ਵਿਰਲੈ ਹਰ ਧਨ ਖਾਟੀਐ ਸਲੋਕ ਮਹੱਲਾ ਪੰਜਵਾ ਮਨ ਮਹ ਚਿਤਵਾਓ ਚਿਤਵਨੀ ਮਨ ਮਹ ਚਿਤਵਾਓ ਚਿਤਵਨੀ ਮਨ ਮਹ ਚਿਤਵਾਓ ਚਿਤਵਨੀ ਉਦਮ ਕਰਾਓ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹ ਨਾਨਕ ਕੇ ਮੀਤ ਮਹੱਲਾ ਪੰਜਵਾ ਦ੍ਰਿਸ਼ਤਾਰ ਪ੍ਰਭ ਰਾਖਿਆ ਮਨ ਤਨ ਰੱਤਾ ਮੂਲ ਨਾਨਕ ਜੋ ਪ੍ਰਭ ਭਾਣੀਆ ਮਰੋ ਵਿਚਾਰੀ ਸੂਲ ਪੌੜੀ ਜੀ ਕੀ ਬਿਰਥਾ ਹੋਇ ਸੋ ਗੁਰ ਪਹਿ ਅਰਦਾਸ ਕਰ ਛੋੜ ਸਿਆਣਪ ਸਗਲ ਮਾਨ ਤਨ ਅਰਪ ਧਰ ਪੂਜਹ ਗੁਰ ਕੇ ਪੈਰ ਪੂਜਹ ਗੁਰ ਕੇ ਪੈਰ ਦੁਰਮਤ ਜਾਏ ਜਰ ਸਾਧ ਜਨਾ ਕੈ ਸੰਗ ਭਵਜਲ ਬਿਖਮ ਤਰ ਸੇਵਹੁ ਸਤਿਗੁਰ ਦੇਵ
ਅੱਗੇ ਨ ਮਰਹੋ ਡਰ, ਖਿਨ ਮਹਿ ਕਰੇ ਨਿਹਾਲ ਊਣੇ ਸੁਬਰ ਭਾਰ। ਹਾਂਜੀ, ਖਿਨ ਮਹਿ ਕਰੇ ਨਿਹਾਲ ਇੱਥੇ ਵਿਸਰਾਮ, ਊਣੇ ਇੱਥੇ ਯਮਕ, ਸੁਬਰ ਭਾਰ। ਮਨ ਕਾ ਹੋਏ ਸੰਤੋਖ ਧਿਆਈਐ ਸਦਾ ਹਰ, ਸੋ ਲੱਗਾ ਸਤਿਗੁਰ ਸੇਵ ਜਾ ਕਉ ਕਰਮ ਧੁਰ। ਸਲੋਕ ਮਹੱਲਾ ਪੰਜਵਾ, ਲੱਗੜੀ ਸੋ ਥਾਨ ਜੋੜਨ ਹਾਰੈ ਜੋੜੀਐ। ਜੋੜਨ ਹਾਰੈ ਜੋੜੀਆ, ਲੱਗੜੀ ਕਸਕੇ ਬੋਲਣਾ, ਲੱਗੜੀ ਸੁਥਾਨ ਪਾਠ ਇਕੱਠਾ ਹੀ ਹੈ, ਇੱਥੇ ਵਿਸਰਾਮ ਹੈ। ਜੋੜਨ ਹਾਰੈ ਜੂੜੀਆ, ਨਾਨਕ ਲਹਿਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾਪਰੀ। ਇਹ ਵੀ ਧਿਆਨ ਨਾਲ ਇਸ ਪੰਕਤੀ ਦਾ ਵਿਸਰਾਮ ਲਾਉਣਾ ਹੈ। ਨਾਨਕ ਇੱਥੇ ਯਮਕ ਹੈ, ਲਹਿਰੀ ਲੱਖ ਸੈ ਆਨ, ਲਹਿਰੀ ਲੱਖ ਪਦ ਕੱਸ ਕੇ ਬੋਲਣਾ, ਸੈ ਪਦ ਤੇ ਥਮਕ ਲਾ ਕੇ ਆਨ ਪਦ ਤੇ ਵਿਸਰਾਮ ਲਾ ਦੇਣਾ। ਡੁੱਬਣ ਦੇ ਨਾ ਇੱਥੇ ਥਮਕ ਹੈ, ਮਾਂ ਪੀਰੀ ਪਾਠ ਸੰਬੰਧਕ ਕਰਨਾ, ਮਾਂ ਨਾਸਕੀ ਉਚਾਰਨ ਨਹੀਂ ਕਰਨਾ ਇੱਥੇ, ਯਾਨੀ ਉਹ ਪੰਕਤੀ ਬੋਲਣੀ ਹੈ ਸਾਰੀ। ਨਾਨਕ ਲਹਿਰੀ ਲੱਖ ਸੈ ਆਨ, ਡੁੱਬਣ ਦੇ ਨਾ ਮਾਂ ਪੀਰੀ। ਮਹੱਲਾ ਪੰਜਵਾ, ਬਨ ਪੀਹਾਵਲੈ ਹਿਕ ਸਾਥੀ ਲੱਧਮ। ਪੀਹਾਵਲੈ ਵੱਖਰਾ ਨਹੀਂ ਪਾਠ ਕਰਨਾ, ਬਨ ਪੀਹਾਵਲੈ ਇੱਥੇ ਟਮਕ, ਹਿਕ ਸਾਥੀ ਲੱਧਮ ਇੱਥੇ ਵਿਸਰਾਮ। ਦੁੱਖ ਹਰਤਾ ਹਰ ਨਾਮਾ, ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ ਪੌੜੀ ਪਾਈਅਨ ਸਭ ਨਿਧਾਨ, ਤੇਰਾ ਰੰਗ ਰੱਤਿਆ ਨਾ ਹੋਵੀ ਪਛੋਤਾਉ, ਤੁਧ ਨੂੰ ਜਪਤਿਆ ਪਹੁੰਚ ਨਾ ਸਕੈ ਕੋਈ, ਤੇਰੀ ਟੇਕ ਜਨ ਗੁਰ ਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ। ਹਾਂਜੀ, ਗੁਰ ਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ, ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈ ਐ, ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈ ਐ, ਰੱਖੈ ਆਪ ਦਿਆਲ। ਦਿਆਲ ਨੀ ਇਕੱਠਾ ਹੀ ਹੈ, ਰੱਖੈ ਆਪ ਦਿਆਲ, ਰੱਖੈ ਆਪ ਦਿਆਲ ਕਰ ਦਾਸਾ ਆਪਣੇ, ਹਰ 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 ਨਾਮ ਜੀਵਾ ਸੁਣ ਸੁਣੇ। ਹਰ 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 ਨਾਮ ਇੱਥੇ ਵਿਸਰਾਮ ਹੈ, ਜੀਵਾ ਸੁਣ ਸੁਣੇ। ਸਲੋਕ ਮਹੱਲਾ ਪੰਜਵਾ, ਪ੍ਰੇਮ ਪਟੋਲਾ ਤੈ ਸਹਿ ਦਿੱਤਾ ਢੱਕਣ ਕੂ ਪਤ ਮੇਰੀ। ਇਹ ਧਿਆਨ ਨਾਲ ਪਦ ਉਚਾਰਨ ਕਰਨਾ, ਪ੍ਰੇਮ ਪਟੋਲਾ ਕਹਿਣਾ ਹੈ, ਇਹ ਪੋਲਾ ਹੀ ਉਚਾਰਨ ਕਰਨਾ, ਪ੍ਰੇਮ ਪਟੋਲਾ ਤੈ ਸਹਿ ਦਿੱਤਾ ਇੱਥੇ ਵਿਸਰਾਮ। ਢੱਕਣ ਕੂ ਇੱਥੇ ਠਮਕ ਹੈ, ਪਤ ਮੇਰੀ। ਦਾਨਾ ਬੀਨਾ ਸਾਈ ਮੈਡਾ, ਨਾਨਕ ਸਾਰ ਨਾ ਜਾਣਾ ਤੇਰੀ। ਮਹੱਲਾ ਪੰਜਵਾ, ਤੈਡੈ ਸਿਮਰਨ ਹਬ ਕਿਚ ਲੱਧਮ, ਬਿਖਮ ਨਾ ਡਿੱਠਮ ਕੋਈ। ਇਹ ਤੈਡੈ ਸਿਮਰਨ, ਤੈਡੇ ਨਹੀਂ ਕਹਿ ਜਾਣਾ, ਆਮ ਤੈਡੇ ਕਹਿ ਜਾਂਦੇ, ਦਲਾਵਾਂ ਹਨ ਤੱਤੇ ਦੇ ਵੀ ਤੇ ਡੱਡੇ ਦੇ ਵੀ। ਤੈਡੈ ਸਿਮਰਨ ਹਬ ਕਿਚ ਲੱਧਮ ਇੱਥੇ ਵਿਸਰਾਮ ਹੈ, ਬਿਖਮ ਨਾ ਡਿੱਠਮ ਕੋਈ। ਜਿਸ ਪਤ ਰੱਖੈ ਸੱਚਾ ਸਾਹਿਬ,
ਨਾਨਕ ਮੇਟ ਨਾ ਸਕੈ ਕੋਈ ਪੌੜੀ ਹੋਵੇ ਸੁਖ ਘਣਾ ਦਈਏ ਧਿਆਇਐ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ। ਹੋਵੇ ਸੁਖ ਘਣਾ ਇੱਥੇ ਵਿਸਰਾਮ, ਦਈਏ ਧਿਆਇਐ। ਆਮ ਕਈ ਪਾਠੀ ਸਿੰਘ ਧਿਆਈਐ ਬੋਲ ਜਾਂਦੇ ਹਨ, ਧਿਆਇਐ ਉਚਾਰਨ ਕਰਨਾ ਹੈ। ਵਈਐ ਰੋਗਾ ਘਾਣ ਹਰ ਗੁਣ ਗਾਇਐ, ਅੰਦਰ ਵਰਤੈ ਠਾੜ ਪ੍ਰਭ ਚਿੱਤ ਆਇਐ। ਪੂਰਨ ਹੋਵੇ ਆਸ ਨਾਇ ਮਨ ਵਸਾਇਐ, ਕੋਈ ਨਾ ਲੱਗੈ ਵਿਘਨ ਆਪ ਗਵਾਇਐ। ਗਿਆਨ ਪਦਾਰਥ ਮਤ ਗੁਰ ਤੇ ਪਾਇਐ, ਤਿਨ ਪਾਏ ਸਭੇ ਥੋਕ ਜਿਸ ਆਪ ਦਿਵਾਇਐ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਐ। ਸਲੋਕ ਮਹੱਲਾ ਪੰਜਵਾ। ਨਦੀ ਤਰੰਦੜੀ ਮੈਡਾ ਖੋਜ ਨਾ ਖੁੰਭੈ, ਨਦੀ ਤਰੰਦੜੀ ਮੈਡਾ ਖੋਜ ਨਾ ਖੁੰਭੈ। ਜੀ ਮੈਡਾ ਥੋੜਾ ਜਿਹਾ ਕੱਸ ਕੇ ਬੋਲਣਾ, ਨਦੀ ਤਰੰਦੜੀ ਇੱਥੇ ਠਮਕ ਹੈ, ਨਦੀ ਤਰੰਦੜੀ ਮੈਡਾ ਖੋਜ ਨਾ ਖੁੰਭੈ। ਮੰਜ ਮੁਹੱਬਤ ਤੇਰੀ, ਹਾਂ ਮੰਜ ਮੁਹੱਬਤ ਉਚਾਰਨ ਕਰਨਾ, ਮੰਜ ਮੁਹੱਬਤ ਤੇਰੀ। ਤੋ ਸਹਿਚਰਣੀ ਮੈਡਾ ਹੀੜਾ ਸੀਤਮ, ਤੋ ਸਹਿਚਰਣੀ ਮੈਡਾ ਹੀੜਾ ਸੀਤਮ ਇੱਥੇ ਵਿਸਰਾਮ। ਹਰ ਨਾਨਕ ਤੁਲਹਾ ਬੇੜੀ, ਹਰ ਨਾਨਕ ਤੁਲਹਾ ਬੇੜੀ। ਮਹੱਲਾ ਪੰਜਵਾ। ਜਿਨ੍ਹਾਂ ਦਿਸੰਦੜਿਆ ਦੁਰਮਤ ਵੰਜੈ, ਜਿਨ੍ਹਾਂ ਦਿਸੰਦੜਿਆ ਦੁਰਮਤ ਵੰਜੈ। ਹਾਂਜੀ ਇਸੇ ਤਰ੍ਹਾਂ ਹੀ, ਜਿਨ੍ਹਾਂ ਦਿਸੰਦੜਿਆ ਦੁਰਮਤ ਵੰਜੈ ਵੰਜੈ, ਹਾਂ ਜਿਨ੍ਹਾਂ ਦਿਸੰਦੜਿਆ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ, ਮਿੱਤਰ ਅਸਾਡੜੇ ਸੇਈ। ਹੋ ਟੂਡੇ ਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ, ਜਨ ਨਾਨਕ ਵਿਰਲੇ ਕੇਈ। ਪੌੜੀ ਆਵੇ ਆਵੇ ਸਾਹਿਬ ਚਿੱਤ, ਤੇਰਿਆ ਭਗਤਾ ਡਿੱਠਿਆ, ਤੇਰਿਆ ਭਗਤਾ ਡਿੱਠਿਆ। ਮਨ ਕੀ ਕੱਟੀਐ ਮੈਲ, ਸਾਧ ਸੰਗ ਉੱਠਿਆ, ਜਨਮ ਮਰਨ ਭਉ ਕੱਟੀਐ, ਜਨਮ ਮਰਨ ਭਉ ਕੱਟੀਐ। ਜਨ ਕਾ ਸ਼ਬਦ ਜਾਪ ਬੰਧਨ ਖੋਲਣ ਸੰਤ, ਦੂਤ ਸਭ ਜਾਹਿ ਛਾਪ, ਦੂਤ ਸਭ ਜਾਹਿ ਛਾਪ, ਛਾਪ ਪੋਲਾ ਹੀ ਬੋਲ। ਤਿਸ ਸਿਉ ਲਾਇਨ ਰੰਗ ਤਿਸ ਦੀ ਸਭ ਧਾਰੀਆ, ਤਿਸ ਸਿਉ ਲਾਇਨ ਰੰਗ ਇੱਥੇ ਵਿਸਰਾਮ, ਜਿਸ ਦੀ ਸਭ ਧਾਰੀਆ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਉੱਚੀ ਹੂੰ ਉੱਚਾ ਥਾਨ। ਇਹ ਲਾਇਨ ਉਚਾਰਨ ਕਰਨਾ, ਲਾਇਨ ਨੀ ਕਹਿ ਦੇਣਾ ਐੜਾ ਵਿੱਚ ਲਾ ਕੇ, ਲਾਇਨ ਨੰਨੇ ਦੇ ਹਲੰਤ ਵੀ ਹੈ ਨਾ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਆਮ ਲਾਇਨ ਹੀ ਕਹਿੰਦੇ ਹਨ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ, ਉੱਚੀ ਹੂੰ ਉੱਚਾ ਥਾਨ ਅਗਮ ਅਪਾਰੀਆ। ਰਹਿਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ, ਜਾ ਆਪੇ ਹੋਏ ਦਇਆਲ ਤਾਂ ਭਗਤ ਸੰਗ ਪਾਈਐ। ਸਲੋਕ ਮਹੱਲਾ ਪੰਜਵਾ। ਬਾਰ ਵਿਡਾਨੜੈ ਹੁੰਮਸ ਧੁੰਮਸ,
ਕੂਕਾ ਪਈਆ ਰਾਹੀ। ਹਾਂਜੀ, ਬਾਰ ਵਿਡਾਨੜੈ ਹੁੰਮਸ ਧੁੰਮਸ, ਇੱਥੇ ਵਿਸਰਾਮ, ਕੂਕਾ ਪਈਆ ਰਾਹੀ। ਤੋ ਸਹਿ ਸੇਤੀ ਲੱਗੜੀ ਡੋਰੀ, ਨਾਨਕ ਅਣਦ ਸੇਤੀ ਬਾਨ ਗਾਹੀ। ਬਾਨ ਗਾਹੀ ਮਹੱਲਾ ਪੰਜਵਾ, ਸੱਚੀ ਬੈਸਕ ਤਿਨਾ ਸੰਗ, ਜਿਨ ਸੰਗ ਜਪੀਐ ਨਾਉ, ਤਿਨ ਸੰਗ ਸੰਗ ਨਾ ਕੀਚਈ। ਸੰਗ ਗੱਗਾ ਬੋਲਣਾ, ਸੰਗ ਨੀ ਕਹਿਣਾ, ਤਿਨ ਸੰਗ ਸੰਗ ਨਾ ਕੀਚਈ। ਨਾਨਕ ਜਿਨਾ ਆਪਣਾ ਸਵਾਉ, ਪੌੜੀ ਸਾ ਵੇਲਾ ਪ੍ਰਵਾਣ, ਜਿਤ ਸਤ ਗੁਰ ਭੇਟਿਆ, ਹੋਆ ਸਾਧੂ ਸੰਗ, ਫਿਰ ਦੁਖ ਨਾ ਤੇਟਿਆ, ਪਾਇਆ ਨਿਹਚਲ ਥਾਨ, ਫਿਰ ਗਰਭ ਨਾ ਲੇਟਿਆ, ਨਦਰੀ ਆਇਆ ਇੱਕ ਸਗਲ ਬ੍ਰਹਮੇਟਿਆ, ਤਤ ਗਿਆਨ ਲਾਏ ਧਿਆਨ, ਦ੍ਰਿਸ਼ਟ ਸਮੇਟਿਆ, ਸਭੋ ਜਪੀਐ ਜਾਪ, ਜੇ ਮੁੱਖ ਬੋਲੇਟਿਆ, ਹੁਕਮੇ ਬੁੱਝ ਨਿਹਾਲ, ਸੁਖ ਸੁਖੇਟਿਆ, ਪਰਖ ਖਜਾਨੈ ਪਾਏ, ਸੇ ਬਹੁੜ ਨਾ ਖੋਟਿਆ। ਸਲੋਕ ਵਿਛੋਹੇ ਜੰਬੂਰ, ਇਹ ਹੈ ਨੀ ਪੁਰਾਤਨ ਸਰੂਪਾਂ ਚ, ਸਿੱਧਾ ਸਲੋਕ ਹੀ ਹੈ। ਹੁਣ ਨਵੀਨ ਪੋਥੀਆਂ ਚ ਮਹੱਲਾ ਪੰਜਵਾਂ ਵੀ ਛਾਪ ਦਿੱਤਾ, ਪਰ ਪੁਰਾਤਨ ਸਿੱਧਾ ਸਲੋਕ ਹੀ ਹੈ। ਸਲੋਕ ਵਿਛੋਹੇ ਜੰਬੂਰ, ਖਵੇ ਨਾ ਵਈਣ ਗਾਖੜੇ, ਇਹ ਵਿਛੋਹੇ ਜੰਬੂਰ ਇੱਥੇ ਵਿਸਰਾਮ ਹੈ, ਖਵੇ ਨਾ ਵਈਣ ਇੱਥੇ ਠਮਕ ਗਾਖੜੇ। ਜੇ ਸੋ ਧਣੀ ਮਿਲਨ, ਨਾਨਕ ਸੁਖ ਸੰਭੂਹ ਸੱਚ, ਇਹ ਨਾਨਕ ਸੁਖ ਸੰਭੂਹ ਨੀ ਕਹਿ ਦੇਣਾ, ਆਹੇ ਦਲਾਂ ਆਹੇ ਦੇ ਵੀ ਦਲੈਂਕੜ ਲਾ ਕੇ ਬੱਬੇ ਦੇ ਲਾਉਣੇ ਆ, ਸੰਭੂਹ ਸੱਚ। ਮਹੱਲਾ ਪੰਜਵਾ, ਜਿਮੀ ਵਸੰਦੀ ਪਾਣੀਐ, ਈਦਣ ਰੱਖੈ ਪਾਹੇ, ਨਾਨਕ ਸੋ ਸਹ ਆਹੇ, ਜਾ ਕੈ ਆਡਲ ਹੱਬ ਕੋ। ਵੀ ਆਡਲ ਹੱਬ ਕੋ ਉਚਾਰਨ ਕਰਨਾ। ਪੌੜੀ ਤੇਰੇ ਕੀਤੇ ਕੰਮ, ਤੁਦੈ ਹੀ ਗੋਚਰੇ, ਸੋਈ ਵਰਤੈ ਜੱਗ, ਜੇ ਕੀਆ ਤੁਦ ਧੁਰੇ, ਬਿਸਮ ਭਏ ਬਿਸਮਾਦ, ਦੇਖ ਕੁਦਰਤ ਤੇਰੀ ਆ, ਸਰਨ ਪਰੇ ਤੇਰੀ ਦਾਸ, ਕਰ ਗਤ ਹੋਏ ਮੇਰੀ ਆ, ਸਰਨ ਪਰੇ ਤੇਰੀ, ਇੱਥੇ ਠਮਕ ਲਾ ਕੇ ਦਾਸ ਪਦ ਤੇ ਵਿਸਰਾਮ ਲਾ ਦੇਣਾ, ਕਰ ਇੱਥੇ ਯਮਕ ਲਾ ਦੇਣੀ ਹੈ, ਗਤ ਹੋਏ ਮੇਰੀ ਆ, ਸਰਨ ਪਰੇ ਤੇਰੀ ਦਾਸ, ਕਰ ਗਤ ਹੋਏ ਮੇਰੀ ਆ, ਤੇਰਾ ਹੱਥ ਨਿਧਾਨ ਭਾਵੈ ਤਿਸ ਦੇਹ, ਜਿਸ ਨਾ ਹੋਏ ਦਇਆਲ, ਹਰ ਨਾਮ ਸੇ ਲੇਹ, ਅਗਮ ਅਗੋਚਰ ਬੇਅੰਤ, ਅੰਤ ਨਾ ਪਾਈਐ, ਜਿਸ ਨਾ ਹੋਏ ਕਿਰਪਾਲ, ਸੋ ਨਾਮ ਧਿਆਈਐ। ਸਲੋਕ ਮਹੱਲਾ ਪੰਜਵਾ, ਕੜਛੀਆ ਫਿਰਨ, ਸਵਾਉ ਨਾ ਜਾਣਨ ਸੁਣੀਆ। ਸੁਣੀਆ ਉਚਾਰਨ ਕਰਨਾ, ਸਵਾਉ ਨਾ ਜਾਣਨ ਸੁਣੀਆ। ਕੜਛੀਆ ਫਿਰਨ, ਸਵਾਉ ਨਾ ਜਾਣਨ ਸੁਣੀਆ, ਸੇਈ ਮੁਖ ਦਿਸਨ, ਨਾਨਕ ਰਤੇ ਪ੍ਰੇਮ ਰਸ। ਦਿਸਨ ਨੰਨਾ ਹਲੰਤ ਹੈ, ਸੇਈ ਮੁਖ ਦਿਸਨ, ਸੇਈ ਮੁਖ ਦਿਸਨ,
ਨਾਨਕ ਰਤੇ ਪ੍ਰੇਮ ਰਸ, ਨਾਨਕ ਰਤੇ ਪ੍ਰੇਮ ਰਸ, ਨਾਨਕ ਪਾਤਰੀ ਅਮਕ। ਮਹੱਲਾ ਪੰਜਵਾ, ਖੋਜੀ ਲੱਦਮ ਖੋਜ ਛੱਡਿਆ ਉਜਾੜ। ਖੋਜੀ ਲੱਦਮ ਖੋਜ, ਇੱਥੇ ਵਿਸਰਾਮ ਲਾਉਣਾ ਹੈ। ਖੋਜੀ ਲੱਦਮ, ਇੱਥੇ ਠਮਕ ਜੀ ਲਾ ਕੇ ਖੋਜ ਪਦ ਤੇ ਵਿਸਰਾਮ ਹੈ। ਛੱਡਿਆ ਉਜਾੜ, ਖੋਜੀ ਲੱਦਮ ਖੋਜ ਛੱਡਿਆ ਉਜਾੜ, ਤੈ ਸਹਿ ਦਿੱਤੀ ਵਾੜ, ਨਾਨਕ ਖੇਤ ਨਾ ਛਿਜਈ, ਪੌੜੀ ਆਰਾਧੇ ਹੋ ਸੱਚਾ ਸੋਏ, ਆਰਾਧੇ ਹੋ ਸੱਚਾ ਸੋਏ, ਸਭ ਕਿਛ ਜਿਸ ਪਾਸ, ਦੁਹਾ ਸਿਰਿਆ ਖਸਮ ਆਪ, ਖਿਨ ਮਹਿ ਕਰੇ ਰਾਸ। ਆਪ ਪਦ ਤੇ ਹੀ ਵਿਸਰਾਮ ਲਾਉਣਾ। ਤਿਆਗਾ ਹੋ ਸਗਲ ਉਪਾਵ, ਤਿਸ ਕੀ ਓਟ ਗਹੋ। ਹਾਂਜੀ, ਗਹੋ ਇਸ ਤਰ੍ਹਾਂ ਬੋਲਣਾ, ਗਹੋ ਓੜਾ ਨੀ ਲਾਉਣਾ, ਤਿਸ ਕੀ ਓਟ ਗਹੋ। ਤਿਆਗਾ ਹੋ ਸਗਲ ਉਪਾਵ, ਤਿਸ ਕੀ ਓਟ ਗਹ, ਪੌ ਸਰਣਾਈ ਭੱਜ ਭੱਜ। ਹਾਂਜੀ, ਭੱਜ ਕਸਕੇ, ਪੌ ਸਰਣਾਈ ਭੱਜ, ਪੌ ਸਰਣਾਈ ਭੱਜ, ਸੁਖੀ ਹੂੰ ਸੁਖ ਲਹ, ਸੁਖੀ ਹੂੰ ਸੁਖ ਲਹ। ਕਰਮ ਧਰਮ ਤਤ ਗਿਆਨ, ਤਤ ਗਿਆਨ ਸੰਬੰਧਕ ਪਾਠ, ਕਰਮ ਧਰਮ ਤਤ ਗਿਆਨ, ਸੰਤਾ ਸੰਗ ਹੋਏ, ਜਪਿਆ ਅੰਮ੍ਰਿਤ ਨਾਮ, ਬਿਗਨ ਨਾ ਲੱਗਾ ਕੋਏ, ਜਿਸਨੂੰ ਆਪ ਦਇਆਲ, ਤਿਸ ਮਨ ਉੱਠਿਆ, ਪਾਈਅਣ ਸਭ ਨਿਦਾਨ, ਸਾਹਿਬ ਤੁੱਠਿਆ। ਸਲੋਕ ਮਹੱਲਾ ਪੰਜਵਾ, ਲੱਦਮ ਲੱਭਣ ਹਾਰ, ਲੱਭਣ ਹਾਰ ਭੱਬੇ ਨਾਲ, ਲੱਦਮ ਲੱਭਣ ਹਾਰ, ਕਰਮ ਕਰਨ ਦੋ ਮਾ ਪਿਰੀ, ਮਾ ਪਿਰੀ ਲਮਕਾ ਕੇ ਜੇ ਬੋਲਣਾ ਸੰਬੰਧਕ ਪਾਠ, ਇੱਕੋ ਸਿਰਜਣ ਹਾਰ, ਨਾਨਕ ਬਿਆ ਨਾ ਪੱਸੀਐ, ਮਹੱਲਾ ਪੰਜਵਾ, ਪਾਪੜਿਆ ਪਛਾੜ, ਪਾਪੜਿਆ ਨੀ ਕਹਿਣਾ, ਪਾਪੜਿਆ ਪਛਾੜ, ਪਾਪੜਿਆ ਪਛਾੜ, ਬਾਣ ਸਚਾਵਾ ਥਨ ਕੈ। ਹਾਂਜੀ, ਗੁਰ ਮੰਤੜਾ, ਪਾਪਾਂ ਨੂੰ ਪਛਾੜ ਦੇ, ਦੂਰ ਕਰ ਦੇ, ਬਾਣ ਸੱਚਾਵਾ ਸੰਨ ਕੈ, ਸੱਚਾਵਾ ਵੀ ਥੋੜਾ ਜਿਹਾ ਕਸ ਕੇ ਬੋਲਣਾ, ਬਾਣ ਸੱਚਾਵਾ ਸੰਨ ਕੈ। ਗੁਰ ਮੰਤੜਾ ਚਿਤਾਰ, ਗੁਰ ਮੰਤੜਾ ਚਿਤਾਰ, ਨਾਨਕ ਦੁੱਖ ਨਾ ਥੀਵਈ, ਨਾਨਕ ਦੁੱਖ ਨਾ ਥੀਵਈ, ਨਾਨਕ ਦੁੱਖ ਨੀ ਕਹਿਣਾ, ਨਾਨਕ ਪਾਤੀ ਯਮਕ। ਪੌੜੀ ਵਾਹ ਵਾਹ ਸਿਰਜਣਹਾਰ, ਪਾਈਨ ਠਾਡ ਆਪ, ਜੀ ਜੰਤ ਮਿਹਰਵਾਨ, ਤਿਸ ਨੂੰ ਸਦਾ ਜਾਪ, ਦਇਆ ਧਾਰੀ ਸਮਰੱਥ, ਚੁੱਕੇ ਬਿਲ ਬਿਲਾਪ, ਨੱਠੇ ਤਾਪ ਦੁਖ ਰੋਗ, ਪੂਰੇ ਗੁਰ ਪ੍ਰਤਾਪ, ਕੀਤੀਆਂ ਆਪਣੀ ਰੱਖ, ਗਰੀਬ ਨਿਵਾਜ ਥਾਪ, ਆਪੇ ਲੈਣ ਛਡਾਏ, ਬੰਧਨ ਸਗਲ ਕਾਪ, ਤਿਸ ਬੁੱਝੀ ਆਸ, ਤਿਸਨ ਬੁੱਝੀ ਆਸ ਪੁੰਨੀ। ਬੁੱਝੀ ਕਿੱਥੇ ਹੈ? ਬੁੱਝੀ ਬੁੱਝੀ ਹੈ, ਤਿਸਨ ਬੁੱਝੀ ਆਸ ਪੁੰਨੀ, ਤਿਸਨ ਬੁੱਝੀ ਆਸ ਪੁੰਨੀ, ਮਨ ਸੰਤੋਖ ਤ੍ਰਾਪ, ਵੱਡੀ ਹੂੰ ਵੱਡਾ ਅਪਾਰ ਖਸਮ, ਜਿਸ ਲੇਪ ਨ, ਜਿਸ ਲੇਪ ਨ ਪੁੰਨ ਪਾਪ। ਵੱਡੀ ਹੂੰ ਵੱਡਾ, ਇੱਥੇ ਠਮਕ, ਅਪਾਰ ਖਸਮ, ਇੱਥੇ ਵਿਸਰਾਮ ਹੈ, ਜਿਸ ਲੇਪ ਨ ਪੁੰਨ ਪਾਪ। ਰਾਗ ਗੂਜਰੀ ਵਾਰ, ਮਹੱਲਾ ਪੰਜਵਾ। ਹਾਂਜੀ, ਰਾਗ ਗੂਜਰੀ
ਵਾਰ ਮਹੱਲਾ ਪੰਜਵਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਪੰਜਵਾ ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ ਸ਼੍ਰਵਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਆ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ ਜਗ ਮਹਿ ਉੱਤਮ ਕਾਢੀ ਹੈ ਜਗ ਮਹਿ ਉੱਤਮ ਕਾਢੀ ਹੈ ਵਿਰਲੇ ਕੇਈ ਕੇ ਮਹੱਲਾ ਪੰਜਵਾ। ਕੇ ਥੋੜਾ ਹੈਗਾ ਕੇ ਰੱਖੇ ਰੱਖਣਹਾਰ ਆਪੋ ਵਾਰਿਆਂ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਂ ਹੋਆ ਆਪ ਦਇਆਲ ਮਨੁ ਨਾ ਵਿਸਾਰਿਆਂ ਸਾਧ ਜਨਾ ਕੈ ਸੰਗ ਭਵ ਜਲ ਤਾਰਿਆਂ। ਭਵ ਜਲ ਬੱਬਾ ਨੀ ਲਾਉਣਾ ਵਾਵਾ ਪੂਰਾ ਬੋਲਣਾ ਭਵ ਜਲ ਤਾਰਿਆਂ। ਸਾਕਤ ਨਿੰਦਕ ਦੁਸ਼ਟ ਖਿਨ ਮਾਹ ਬਿਦਾਰਿਆਂ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ। ਨਾਨਕ ਪਦ ਦੇ ਤਿਸ ਸਾਹਿਬ ਕੀ ਟੇਕ ਇੱਥੇ ਵਿਸਰਾਮ ਨਾਨਕ ਮਨੈ ਮਾਹੀ। ਜਿਸ ਸਿਮਰਤ ਸੁਖ ਹੋਏ ਸਿਮਰਤ ਨੀ ਹੈ ਜਿਸ ਸਿਮਰਤ ਰਾਰਾ ਪੂਰਾ ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੀ ਪੌੜੀ ਅਕੁਲ ਨਿਰੰਜਨ ਪੁਰਖ। ਅਕੁਲ ਪੋਲਾ ਹੀ ਬੋਲਣਾ ਐੜੇ ਦੇ ਵਿੱਚ ਡੈਸ਼ ਦੇ ਕੇ ਅਕੁਲ ਨਿਰੰਜਨ ਪੁਰਖ। ਅਗਮ ਅਪਾਰੀ ਹੈ ਸਚੋ ਸੱਚਾ ਸੱਚ ਸੱਚ ਨਿਹਾਰੀ ਹੈ ਕੂੜ ਨਾ ਜਾਪੈ ਕਿਛ ਤੇਰੀ ਧਾਰੀ ਹੈ ਸਭ ਸੈ ਦੇ ਦਾਤਾਰ ਜੇਤ ਉਪਾਰੀ ਹੈ। ਸਭ ਸੈ ਦੇ ਦਾਤਾਰ ਜੇਤ ਉਪਾਰੀ ਹੈ। ਇਕਤ ਸੂਤ ਪਰੋਏ ਜੋਤ ਸੰਜਾਰੀ ਹੈ। ਇਕਤ ਸੂਤ ਪਰੋਏ ਸੂਤ ਪਦ ਥੋੜਾ ਜਿਹਾ ਠਹਿਰਾ ਦੇ ਕੇ ਪਰੋਏ ਤੇ ਵਿਸਰਾਮ ਜੋਤ ਸੰਜਾਰੀ ਹੈ। ਹੁਕਮੇ ਭਵ ਜਲ ਮੰਜ ਹੁਕਮੇ ਤਾਰੀ ਹੈ। ਹੁਕਮੇ ਭਵ ਜਲ ਮੰਜ ਇੱਥੇ ਵਿਸਰਾਮ ਹੁਕਮੇ ਤਾਰੀ ਹੈ। ਪ੍ਰਭ ਜੀਓ ਤੁਧ ਧਿਆਏ ਸੋਏ ਜਿਸ ਭਾਗ ਮਥਾਰੀ ਹੈ। ਪ੍ਰਭ ਜੀਓ ਇੱਥੇ ਠਮਕ ਤੁਧ ਧਿਆਏ ਸੋਏ ਇੱਥੇ ਵਿਸਰਾਮ ਜਿਸ ਭਾਗ ਮਥਾਰੀ ਹੈ ਥੋੜਾ ਜਿਹਾ ਕੱਸ ਕੇ ਬੋਲਣਾ ਹੈ ਦਰਮਿਆਨਾ ਜਿਹਾ ਬੋਲਣਾ। ਤੇਰੀ ਗਾਤ ਮਿਤ ਲਖੀ ਨਾ ਜਾਏ ਹੋ ਤੁਧ ਬਲਿਹਾਰੀ ਹੈ। ਹੋ ਤੁਧ ਬਲਿਹਾਰੀ ਹੈ। ਸਲੋਕ ਮਹੱਲਾ ਪੰਜਵਾ ਜਾ ਤੂੰ ਤੁਸਹਿ ਮਿਹਰਵਾਨ ਅਚਿੰਤ ਵਸਹਿ ਮਨ ਮਾਹੀ। ਇਹ ਤੁਸਹਿ ਕੱਸ ਕੇ ਉਚਾਰਨ ਕਰਨਾ ਤੁਰਠਨ ਦਾ ਵਾਚਕ ਹੈ ਪ੍ਰਸੰਨਤਾ ਦਾ ਖੁਸ਼ੀ ਦਾ ਆਨੰਦਤਾ ਦਾ। ਜਾ ਤੂੰ ਇੱਥੇ ਸਭ ਠਮਕਾਂ ਲੱਗੀਆਂ ਜਾਣਗੀਆਂ। ਜਾ ਤੂੰ ਯਾਨੀ ਯਮਕ ਲੱਗ ਜਾਏਗੀ। ਜਾ ਤੂੰ ਤੁਸਹਿ ਮਿਹਰਵਾਨ ਅਚਿੰਤ ਵਸਹਿ ਮਨ ਮਾਹੀ। ਜਾ ਤੂੰ ਤੁਸਹਿ ਮਿਹਰਵਾਨ ਨੌ ਨਿਧ ਘਰ ਮਹਿ ਪਾਹੇ। ਜਾ ਤੂੰ ਤੁਸਹਿ ਮਿਹਰਵਾਨ
ਤਾ ਗੁਰ ਕਾ ਮੰਤਰ ਕਮਾਹੇ ਜਾ ਤੂੰ ਤੁਸਹਿ ਮਿਹਰਵਾਨ ਤਾ ਨਾਨਕ ਸੱਚ ਸਮਾਹੇ ਮਹੱਲਾ ਪੰਜਵਾ ਕੀਤੀ ਬਹਿਣ ਬਹਿਣੇ ਮੁੱਚ ਵਜਾਇਨ ਵੱਜ ਮੁੱਚ ਵੀ ਪਦ ਕਸ ਕੇ ਉਚਾਰਨ ਕਰਨਾ ਵਜਾਇਨ ਵੱਜ ਨਾਨਕ ਸੱਚੇ ਨਾਮ ਵਿਣ ਕਿਸੇ ਨਾ ਰਹੀਆ ਲੱਜ ਲੱਜ ਪਦ ਵੀ ਕਸ ਕੇ ਉਚਾਰਨ ਕਰਨਾ ਪੌੜੀ ਤੁਧ ਧਿਆਨ ਵੇਦ ਕਤੇਬਾ ਸਣ ਖੜੇ ਤੁਧ ਇੱਥੇ ਯਮਕ ਹੈ ਧਿਆਨ ਵੇਦ ਇੱਥੇ ਵਿਸਰਾਮ ਹੈ ਕਤੇਬਾ ਸਣ ਖੜੇ ਖੜੇ ਭਾਰਾ ਉਚਾਰਨ ਕਰਨਾ ਗਣਤੀ ਗਣੀ ਨਾ ਜਾਏ ਗਣਤੀ ਪਦ ਤੇ ਯਮਕ ਲਾ ਦੇਣੀ ਹੈ ਗਣਤੀ ਗਣੀ ਨਾ ਜਾਏ ਤੇਰਾ ਦਰ ਪੜੇ ਪੜੇ ਪੁੱਲਾ ਹੀ ਉਚਾਰਨ ਕਰਨਾ ਬ੍ਰਹਮੇ ਤੁਧ ਧਿਆਨ ਇੰਦਰ ਇੰਦਰਾਸਣਾ ਸ਼ੰਕਰ ਵਿਸ਼ਨ ਅਵਤਾਰ ਹਰ ਜਸ ਮੁਖ ਭਾਣਾ ਪੀਰ ਪਿਕਾਬਰ ਸੇਖ ਮਸਾਇਕ ਔਲੀਏ ਓਤ ਪੋਤ ਨਿਰੰਕਾਰ ਘਟ ਘਟ ਮੌਲੀਏ ਕੂੜਹ ਕਰੇ ਵਿਨਾਸ਼ ਧਰਮੇ ਤੱਗੀ ਐ ਜਿਤ ਜਿਤ ਲਾਏ ਆਪ ਤਿਤ ਤਿਤ ਲੱਗੀ ਐ ਸਲੋਕ ਮਹੱਲਾ ਪੰਜਵਾ ਚੰਗਿਆਈ ਆਲਖ ਕਰੇ ਬੁਰਿਆਈ ਹੋਏ ਸੇਰ ਹਾਂਜੀ ਇੱਕ ਬਿੰਦੀ ਲਾਉਣੀ ਹੈ ਚੰਗੇ ਆ ਈ ਤੇ ਬਿੰਦੀ ਲਾਉਣੀ ਹੈ ਗੇ ਆ ਤੇ ਬਿੰਦੀ ਨਹੀਂ ਲਾਉਣੀ ਚੰਗੇ ਆਈ ਆਲਕ ਕਰੇ ਬੁਰਿਆਈ ਹੋਏ ਸੇਰ ਚੰਗੇ ਆਈ ਆਲਕ ਕਰੇ ਬੁਰਿਆਈ ਹੋਏ ਸੇਰ ਨਾਨਕ ਅੱਜ ਕੱਲ ਆਵਸੀ ਅੱਜ ਕੱਲ ਇਹ ਸੰਬੰਧਕ ਪਾਠ ਹੈ ਨਾਨਕ ਅੱਜ ਕੱਲ ਆਵਸੀ ਨਾਨਕ ਅੱਜ ਕੱਲ ਆਵਸੀ ਗਾਫਲ ਹੋ ਫਾਹੀ ਪੇਰ ਗਾਫਲ ਫਾਹੀ ਪੇਰ ਮਹੱਲਾ ਪੰਜਵਾ ਕਿਤਿਆ ਕੁਟੰਗ ਗੁੱਜਾ ਥੀਆ ਨਾ ਹਿਤ ਹਾਂਜੀ ਕਿਤਿਆ ਕੁਟੰਗ ਇੱਥੇ ਵਿਸਰਾਮ ਗੁੱਜਾ ਥੀਆ ਨਾ ਹਿਤ ਨਾਨਕ ਤੈ ਸਹਿ ਢੱਕਿਆ ਮਨ ਮਹਿ ਸੱਚਾ ਮਿਤ ਪੌੜੀ ਹੋ ਮਾਗੋ ਤੁਜਾ ਦਇਆਲ ਕਰ ਦਾਸਾ ਗੋਲਿਆ ਨੌ ਨਿਧ ਪਾਈ ਰਾਜ ਜੀਵਾ ਬੋਲਿਆ ਅੰਮ੍ਰਿਤ ਨਾਮ ਨਿਧਾਨ ਦਾਸਾ ਘਰ ਘਣਾ ਤਿਨਕੈ ਸੰਗ ਨਿਹਾਲ ਸ਼੍ਰਾਵਣੀ ਜਸ ਸੁਣਾ ਕਮਾਵਾ ਤਿਨ ਕੀ ਕਾਰ ਸਰੀਰ ਪਵਿੱਤ ਹੋਏ ਪੱਖਾ ਪਾਣੀ ਪੀਸ ਬਿਗਸਾ ਪੈਰ ਧੋਏ ਬਿਗਸਾ ਪੈਰ ਧੋਏ ਆਪਹੁ ਕਛੂ ਨਾ ਹੋਏ ਪ੍ਰਭ ਨਦਰ ਨਿਹਾਲੀਐ ਮੋਹ ਨਿਰਗੁਣ ਦਿੱਚੈ ਥਾਉ ਸੰਤ ਧਰਮਸਾਲੀਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।